ਪਿਆਰੇ ਬੱਚਿਓ, ਅੱਜ ਅਸੀਂ ਕੋਰ ਕਿਡਸ ਟੀਵੀ ਦੇ ਜ਼ਰੀਏ ਸਿੱਖਣ ਜਾ ਰਹੇ ਹਾਂ ਪੰਜਾਬੀ ਵਰਣਮਾਲਾ। ਆਜੋ ਸ਼ੁਰੂ ਕਰੀਏ। ਊੜਾ ਉੱਲੂ, ਆੜਾ ਆਲੂ, ਈੜੀ ਇੱਟ, ਸੱਸਾ ਸਾਬਣ, ਹਾਹਾ ਹਿਰਨ, ਕੱਕਾ ਕਾਰ, ਖੱਖਾ ਖੋਤਾ, ਗੱਗਾ ਗਾਜਰ, ਘੱਗਾ ਘੜੀ, ਅੰਗਾ ਖਾਲੀ, ਚੱਚਾ ਚਾਕੂ, ਛੱਛਾ ਛਤਰੀ, ਜੱਜਾ ਜਹਾਜ਼, ਝੱਝਾ ਝੰਡਾ, ਨਈਆਂ ਖਾਲੀ, ਟੈਂਕਾ ਟੈਲੀਫੋਨ, ਠੱਠਾ ਠੇਲਾ, ਡੱਡਾ ਡੱਡੂ, ਢੱਡਾ ਢੋਲ, ਨਾਣਾ ਖਾਲੀ, ਤੱਤਾ ਤੋਤਾ, ਥੱਥਾ ਥਰਮਸ, ਦੱਦਾ ਦੀਵਾ, ਧੱਦਾ ਧੰਨ, ਨੰਨਾ ਨਲਕਾ, ਪੱਪਾ ਪਤੰਗ, ਫੱਫਾ ਫਲ, ਬੱਬਾ ਬਸਤਾ, ਪੱਬਾ ਭਾਲੂ, ਮੰਮਾ ਮੁਰਗਾ, ਯਈਆ ਯੱਕਾ, ਰਾਰਾ ਰੇਲ, ਲੱਲਾ ਲੜਕਾ, ਵਾਵਾ ਵੇਲਣਾ, ਰਾੜਾ ਖਾਲੀ, ਸੱਸੇ ਪੈਰ ਬਿੰਦੀ ਸ਼ੇਰ, ਖੱਖੇ ਪੈਰ ਬਿੰਦੀ ਖਰਗੋਸ਼, ਗੱਗੇ ਪੈਰ ਬਿੰਦੀ ਗੁਬਾਰਾ, ਜੱਜੇ ਪੈਰ ਬਿੰਦੀ ਜ਼ੈਬਰਾ, ਫੱਫੇ ਪੈਰ ਬਿੰਦੀ ਫਰਾਕ, ਲੱਲੇ ਪੈਰ ਬਿੰਦੀ ਪਿੱਪਲ। ਕਿਰਪਾ ਕਰਕੇ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।